जे कोई 5 किलो तो घट वाला कोई गरीब किसान नहीं वो कर सकता ओदी आपा फ्री भी बन के दवा ठीक है जी खर्चे आपा नु वड के दे देवे आपा फ्री बन के फ्री चक ले बीच में लोड बंद है कोई ओली कर सकदा हैगा हां ओदी आपा बात हां भाई पर बड़ी गल है आपा नु वातावरण नाल थोड़ा जा जुड़ना ही पैना है आपा नु सड़ना पैना किन्ना बेचारा पग लाई हां भाई वातावरण ही बहुत जरूरी है दोस्तां दे जाने हां जी सीकार जी सारे किसान भरावां नु तो किसान भीरो जिमें सोनू पता है भी पंजाब दे विच जिहड़ी सब तो वड्डी समस्या हैगी ओह पराली दी समस्या हैगी क्योंकि पराली दा अज तक हल नहीं हो सकिया ते किसानां नू मजबूरन अग लाउणी पै रही हैगी क्योंकि ना तो कोई सरकार वल्लों साथ मिले है इस करके किसान अग लाउण नू मजबूर ने क्योंकि जिहड़ा छोटा किसान हैगा ओह महंगी मशीनरी लै नहीं सकदा हैगा उसकी इन्नी समर्था नहीं महंगी मशीनरी लैन लई क्योंकि महंगाइया बहुत ने खर्चे बहुत ने छोटा किसान महंगे संद लै नहीं सकता। तो मित्रों अज आप पहुँचे हुए थे रायकोट एरिए इतने असी देखे भी बाई होरी गठा बनाने का कम कर रहे हैं पराली तो गठा बना रहे नेगे तो बाई होरी जमीन अग भी नहीं ला रहे है तो अज आप सोनू दिखावे भी बाई होरी किवें पराली तो गठा तैयार कर देने तो आ तुसीं देख सकदे होंगे बाई होरी गठा बना रहे ने पराली तो पराली इकट्ठी करके एक ट्रैक्टर नाल दूसरे नाल गठा ये मशीन गठा तैयार कर रही हैगी क्योंकि मित्रों जो आप जमीन नू अग लाने आपां नू मेन चाहिए हुंदी है सफाई क्योंकि जे बाहण जमीन साफ होगा तो ही आपां कणक बीज सकते हैं जां जिवें कोई किसान ने आलू बीज सकने ने क्योंकि गठा बनाउण नाल भी वाहन की आ तुसीं देख सकते हो बहुत वधिया सफाई आ रही है वाहन दे विच इस नाल आपां आराम नाल कणक बीज सकदे हांगे आलूआं की बिजाई कर सकते हैं क्योंकि अपनी मजबूरी है आपां नूं सरदा नहीं अग लाए बिना तो बाईआं दा बहुत वधिया उपराला है बाई होरी किराए का कम करदे नेगे तो जिहड़े छोटे किसान जिवें अग लाउण नूं मजबूर ने उह वड्डी मशीनरी लै नहीं सकते वो बाई होर संपर्क कर सकते हैं गे बाई होर तो गठा तैयार करवा सकते हैं तो थोड़ी जमीन साफ होजूगी बेली होजू तो तुम कणक बीजनी है या आलू बीजने आप कुछ ही बीज सकते हैं क्योंकि अग लाना अपनी मजबूरी है पर अग लाने नाल जमीन की उपजाऊ शक्ति घटती हैगी जमीन का कण खत्म हो जाता है पर किसान भीरो आप भी मजबूर हाँ क्योंकि ना तो कोई सरकार वालों मदद मिली हैगी कोई भी हल नहीं होया इस कारण आपको अग लानी पै रही हैगी तो बाई होर बहुत बहुत वधिया उपराला आप कह सकते हैं बहुत वधिया हल लभे बाई होर ने पराली का तो तुसी ते आ जाओ वीरो आपां बाई होर करदे आं गलबात तो बाई नूं पुछदे आं भी तुसी ने कदों किन्ने दा किवें मशीनरी कदों लई है किन्ना टाइम सानूं कम करदे नूं हो गया तो तुसी गठां तों भी की कम लै रहे हो अगे किहड़े कम दे विच गठां वरतियां जा रहियां नेगियां तो आ जाओ ਆਪਾਂ ਬਾਈ ਨਾਲ ਕਰਦੇ ਆ ਗੱਲ ਵਾਸਤੇ ਉਸ ਤੋਂ ਲੈਣੇ ਆ ਪੂਰੀ ਜਾਣਕਾਰੀ ਯਾਰ ਬਾਈ ਸਤਿ ਸ੍ਰੀ ਅਕਾਲ ਜੀ ਤੇ ਬਾਈ ਜੀ ਕਿਹੜਾ ਪਿੰਡ ਹੈ ਆਪਣਾ ਪਿੰਡ ਦੱਦਾ ਹੋਰ ਜ਼ਿਲ੍ਹਾ ਲੁਧਿਆਣਾ ਜ਼ਿਲ੍ਹਾ ਲੁਧਿਆਣਾ ਹਾਂਜੀ ਤੇ ਬਾਈ ਜੀ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਮਸ਼ੀਨ ਲੈਤੀ ਨੂੰ ਮਸ਼ੀਨ ਆਪਾਂ ਇਸ ਵਾਰੀ ਲਈ ਆ ਠੀਕ ਹੈ ਜੀ ਇਸ ਵਾਰ ਆਪਾਂ ਹੋਰ ਬਣਵਾਈਆਂ ਸੀ ਕਿਸੇ ਤੋਂ ਠੀਕ ਹੈ ਜੀ ਆ ਆਪਾਂ ਨੂੰ ਕੰਮ ਵਧੀਆ ਲੱਗਿਆ ਇਹ ਠੀਕ ਹੈ ਜੀ ਤੇ ਇਸ ਵਾਰ ਫਿਰ ਅਸੀਂ ਆਪਣੀ ਆਪ ਦੀ ਮਸ਼ੀਨ ਖਰੀਦ ਲਈ ਤੇ ਬਾਈ ਇਹ ਵੀ ਕਿੰਨੇ ਰੁਪਏ ਦਾ ਸਿਸਟਮ ਹੈ ਸਾਰਾ ਕਿੰਨੇ ਲੱਖ ਦਾ ਸਿਸਟਮ ਉਹ ਦੱਸੋ ਸਾਨੂੰ ਇਹ ਕੱਲੀ ਮਸ਼ੀਨ 15.5 ਲੱਖ ਦੀ ਹੈ ਜੀ ਅੱਛਾ ਕੱਲੀ ਮਸ਼ੀਨ ਆ ਹਾਂਜੀ ਠੀਕ ਹੈ ਬਾਈ ਉਸ ਤੋਂ ਬਾਅਦ ਆਪਾਂ ਦੋ ਟਰਾਲੇ ਬਣਵਾਏ ਆ ਵੱਡੇ 30 ਫੁੱਟੇ ਉਹ ਮੰਨ ਲਓ ਪੈ ਗਏ ਆਪਾਂ ਨੂੰ 5.5 ਲੱਖ ਰੁਪਏ ਜੀ ਅੱਛਾ ਜੀ ਵੀ ਇਹਦੇ ਨਾਲ ਹੀ ਸਿਸਟਮ ਸਾਰਾ ਇਕੱਠਾ ਕਰਿਆ ਹੋਇਆ ਸਾਰਾ ਸਿਸਟਮ ਹੀ ਆਪਣੇ ਕੋਲ ਆਪਦਾਗਾ ਲੇਬਰ ਆਪਦੀ ਆਪਣੇ ਕੋਲ ਅੱਛਾ ਲੇਬਰ ਵੀ ਆਪਦੀ ਹੈ ਹਾਂ ਆਪਾਂ ਜਿੰਨਾ ਸਵੇਰੇ ਤੋਂ ਲਾ ਕੇ ਬੰਨਿਆ ਸ਼ਾਮ ਨੂੰ ਸਾਰਾ ਚੱਕ ਕੇ ਖੇਤ ਵਿਹਲਾ ਕਰਕੇ ਦੇ ਦਿੰਨੇ ਆ ਠੀਕ ਹੈ ਬਾਈ ਹਾਂਜੀ ਤੇ ਬਾਈ ਜਿਵੇਂ ਸ਼ੁਰੂਆਤ ਹੁਣ ਕਿੰਨਾ ਟਾਈਮ ਹੋ ਗਿਆ ਆਪਣਾ ਕੰਮ ਚੱਲਦੇ ਨੂੰ ਹੁਣ ਆਪਣਾ ਹੋ ਗਿਆ ਹਫਤਾ ਕੁ ਚੱਲਦੇ ਨੂੰ ਕੰਮ ਆਲੂ ਵਾਲੇ ਵਾਹਣਾ ਤਾਂ ਬੰਨੀ ਜਾਂਦੇ ਆ ਤਕਰੀਬਨ ਠੀਕ ਹੈ ਜੀ ਇੱਕ ਹਫਤਾ ਹੋ ਗਿਆ ਲੱਗਿਆ ਉਹ ਤਾਂ ਬਾਈ ਵਧੀਆ ਚੀਜ਼ ਵੇ ਜਿਵੇਂ ਤੁਸੀਂ ਵਾਤਾਵਰਨ ਨੂੰ ਉਹ ਕਰ ਰਹੇ ਹੋ ਜਿਵੇਂ ਲੋਕ ਹੁਣ ਤੁਹਾਨੂੰ ਪਤਾ ਅੱਗ ਲਾਉਂਦੇ ਨੇ ਕਿੰਨਾ ਪ੍ਰਦੂਸ਼ਣ ਹੁੰਦਾ ਧੂਆਂ ਹੁੰਦਾ ਹੈਗਾ ਹਾਂਜੀ ਹਾਂਜੀ ਤੇ ਬਾਈ ਇਹਦਾ ਤੁਸੀਂ ਕੀ ਰੇਟ ਰੱਖਿਆ ਹੋਇਆ ਜਿਵੇਂ 1 ਕਿੱਲੇ ਦਾ ਪਰਾਲੀ ਇਕੱਠੀ ਕਰਨ ਦਾ ਇਹ ਆਏ ਆ ਜਿਵੇਂ ਆਪਣੇ ਹੁਣ ਪਿੰਡ ਚੱਲਦੀ ਆ ਹੁਣ ਆਪਾਂ ਲੈ ਰਹੇ ਆ ਜ਼ਿਮੀਦਾਰ ਤੋਂ 1000 ਰੁਪਿਆ ਕਿੱਲੇ ਦਾ 1000 ਕਿੱਲੇ ਦਾ ਹਾਂਜੀ ਠੀਕ ਹੈ ਉਹਦੇ ਚ ਪਰਾਲੀ ਚਾਕੇ ਵੀ ਲਿਜਾਣੀ ਆ ਬੰਨਣੀ ਵੀ ਆਪਾਂ ਸਾਰਾ ਕੁਝ ਕਰਨਾ ਖਰਚੇ ਆਪਾਂ ਨੂੰ ਵੱਢ ਕੇ ਦੇਣ ਜ਼ਿਮੀਦਾਰ ਅੱਛਾ ਬਈ ਜਿਵੇਂ ਵੀ ਜ਼ਿਮੀਦਾਰ ਨੇ ਜਦੋਂ ਝੋਨਾ ਵੱਢਦਾ ਉਸ ਤੋਂ ਬਾਅਦ ਖਰਚੇ ਵੱਢ ਕੇ ਤੁਹਾਨੂੰ ਦੇਣੇ ਨੇ ਉਸ ਤੋਂ ਬਾਅਦ ਤੁਹਾਡਾ ਸਾਰਾ ਖਰਚਾ ਤੁਹਾਡਾ ਹੈਗਾ ਉਸ ਤੋਂ ਬਾਅਦ ਸਾਰਾ ਕੰਮ 1000 ਰੁਪਏ ਦੇ ਵਿੱਚ 1000 ਰੁਪਏ ਚਾਕੇ ਵੀ ਤੁਸੀਂ ਆਪ ਲੈ ਕੇ ਜਾਓਗੇ ਤੇ ਇਹ ਗੱਠਾ ਵੀ ਤੁਸੀਂ ਆਪ ਲੈ ਕੇ ਜਾਓਗੇ
ਜੇ ਕੋਈ 5 ਕਿੱਲਿਆਂ ਤੋਂ ਘੱਟ ਵਾਲਾ ਕੋਈ ਗਰੀਬ ਕਿਸਾਨ ਨਹੀਂ ਉਹ ਕਰ ਸਕਦਾ ਉਹਦੇ ਆਪਾਂ ਫ੍ਰੀ ਵੀ ਬੰਨ ਕੇ ਦਵਾਂਗੇ ਠੀਕ ਹੈ ਜੀ ਖਰਚੇ ਆਪਾਂ ਨੂੰ ਵੱਢ ਕੇ ਦੇ ਦੇਵੇ ਆਪਾਂ ਫ੍ਰੀ ਬੰਨ ਕੇ ਫ੍ਰੀ ਚੱਕ ਲੈ ਜਿਵੇਂ ਲੋੜ ਬੰਦ ਹੈ ਕੋਈ ਉਹ ਨਹੀਂ ਕਰ ਸਕਦਾ ਹੈਗਾ ਹਾਂ ਹਾਂ ਉਹਦੀ ਆਪਾਂ ਵੱਧ ਤੋਂ ਵੱਧ ਕਰਾਂਗੇ ਜਿੰਨੀ ਗੱਲ ਤੇ ਬਈ ਆਪਣੀ ਇਹ ਕੀ ਕਿਹੜੀ ਕੰਪਨੀ ਦੀ ਇਹ ਸ਼ਕਤੀਮਾਨ ਦੀ ਸ਼ਕਤੀਮਾਨ ਦੀ ਕਿੱਥੋਂ ਤਿਆਰ ਕਰਵਾਈ ਦੀ ਇਹ ਆਪਾਂ ਸ਼ਕਤੀਮਾਨ ਡੀਲਰ ਤੋਂ ਲਈ ਸੀ ਮੁੱਲਾਪੁਰ ਤੋਂ ਮੁੱਲਾਪੁਰ ਤੋਂ ਹਾਂਜੀ ਠੀਕ ਹੈ ਫਿਰ ਤਾਂ ਵਧੀਆ ਕੰਮ ਚੱਲ ਰਿਹਾ ਬਾਈ ਬਹੁਤ ਸੋਹਣਾ ਕੰਮ ਆ ਜੀ ਨਾਲੇ ਫੁੱਲ ਨਾਲੇ ਫਲੀਆਂ ਹਾਂ ਦੋਨੋਂ ਕੰਮ ਹੋ ਰਹੇ ਆ ਜਿੰਨਾ ਕੁ ਹੋ ਸਕੇ ਅੱਗੇ ਅਸੀਂ 2-3 ਸਾਲ ਪਹਿਲਾਂ ਗਰੁੱਪ ਬਣਾਇਆ ਸੀ ਅੱਛਾ ਬਾਈ ਉਦੋਂ ਅਸੀਂ ਸਬਸਿਡੀ ਲਈ ਸੀ 10 ਲੱਖ ਦੇ ਸੰਦਾਂ ਵਾਲੀ ਉਹਦੇ 'ਚ ਸਾਨੂੰ ਮਤਲਬ ਬੇਲੋੜੀਆਂ ਜਿਹੀਆਂ ਚੀਜ਼ਾਂ ਵੱਧ ਲੱਗੀਆਂ ਜਿਵੇਂ ਆਪਾਂ ਨੂੰ ਹੈਪੀ ਸੀਡਰ ਲਾ ਲਓ ਹਾਂਜੀ ਹਾਂਜੀ ਉਹ ਦਿੱਤਾ ਸੀ ਪਲਾਓ ਸੀ ਹਾਂਜੀ ਹਾਂਜੀ ਤੇ ਮਲਚਰ ਵਗੈਰਾ ਹਾਂਜੀ ਉਹਦੇ 'ਚ ਉਨੀ ਵਧੀਆ ਗੱਲ ਨਹੀਂ ਸੀ ਬਣਦੀ ਠੀਕ ਹੈ ਜੀ ਕੰਮ ਤਾਂ ਠੀਕ ਲੱਗਿਆ ਪਰ ਇੰਨਾ ਬਿਜਾਈ ਦਾ ਵਧੀਆ ਨਹੀਂ ਲੱਗਿਆ ਜਿੰਨਾ ਸਾਨੂੰ ਇਹ ਵਧੀਆ ਲੱਗਿਆ ਕੰਮ ਅੱਛਾ ਬਾਈ ਇਹਦੇ 'ਚ ਇਹ ਆ ਵੀ ਨਾਲੇ ਤਾਂ ਆਪਾਂ ਪਰਾਲੀ ਕੰਮ ਆਉਣ ਲੱਗ ਗਈ ਆਪਣੇ ਇੱਥੇ ਨੇੜੇ ਮਨਾਲ ਇੱਕ ਫੈਕਟਰੀ ਲੱਗ ਗਈ ਠੀਕ ਹੈ ਬਾਈ ਉਹਦੇ ਵਿੱਚ ਇਹ ਤੋਂ ਬਾਇਓਗੈਸ ਤਿਆਰ ਕਰਨਗੇ ਗੱਡੀਆਂ ਚੱਲਣ ਵਾਸਤੇ ਅੱਛਾ ਆਪਾਂ ਉੱਥੇ ਦੇਣੀ ਹੈ ਸਾਰੀ ਇਹ ਠੀਕ ਹੈ ਬਾਈ ਅੱਛਾ ਗੈਸ ਤਿਆਰ ਹੋਊਗੀ ਉਹਨਾਂ ਤੁਹਾਡਾ ਉਹ ਕਨੈਕਟ ਕਰਿਆ ਹੋਇਆ ਹਾਂਜੀ ਹਾਂਜੀ ਠੀਕ ਹੈ ਉਹ ਆਪਾਂ ਨੂੰ 170 ਰੁਪਏ ਕੁਇੰਟਲ ਦੇ ਦੇਣਗੇ ਠੀਕ ਹੈ ਜੀ ਆਪਾਂ ਕੁਛ ਉਹਨਾਂ ਨੂੰ ਦੇਵਾਂਗੇ ਹਾਂ ਕੁਛ ਆਪਾਂ ਸਟੋਰ ਕਰਾਂਗੇ ਆਪਾਂ ਰੱਖਾਂਗੇ ਭਾਈ ਦਾ ਬਹੁਤ ਜ਼ਿਆਦਾ ਵਧੀਆ ਆ ਰਹੀ ਹੈ ਨਾ ਕੋਈ ਦਿੱਕਤ ਨਹੀਂ ਜਿਵੇਂ ਆਪਾਂ ਨੇ ਆਲੂ ਬੀਜਣੇ ਨੇ ਕੁਝ ਵੀ ਕਰਨਾ ਹੈ ਬਿਲਕੁਲ ਨਹੀਂ ਸਮੱਸਿਆ ਚਾਹੇ ਇਹਦੇ ਚਾਹੇ ਜੀਰੋ ਡਰੈਲ ਨਾਲ ਬੀਜ ਲਓ ਹਾਂ ਜੀਰੋ ਡਰੈਲ ਨਾਲ ਬੀਜ ਲਓ ਜਿਵੇਂ ਹੁਣ ਆਲੂਆਂ ਵਾਸਤੇ ਬਾਈ ਆਪਾਂ ਨੂੰ ਜ਼ਿਆਦਾ ਸਫਾਈ ਚਾਹੀਦੀ ਹੁੰਦੀ ਹੈਗੀ ਹਾਂਜੀ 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 ਇਹ ਵੀ ਠੀਕ ਹੈ ਸਿਸਟਮ ਤੇ ਬਾਈ ਆਪਾਂ ਨੂੰ ਵਧੀਆ ਪ੍ਰੋਫਿਟ ਹੋ ਰਿਹਾ ਇਹਦੇ ਵਿੱਚੋਂ ਬਹੁਤ ਵਧੀਆ ਜੀ ਪ੍ਰੋਫਿਟ ਤਾਂ ਚੱਲੋ ਜਿਹੜਾ ਹੋਊਗਾ ਹੋਊ ਕੋਈ ਗੱਲ ਨਹੀਂ ਘੱਟ ਵਾਧੇ ਤਾਂ ਚੱਲਦੇ ਹੀ ਰਹਿੰਦੇ ਹੈਗੇ ਹਾਂ ਬਈ ਪਰ ਵੱਡੀ ਗੱਲ ਇਹ ਆਪਾਂ ਨੂੰ ਵਾਤਾਵਰਨ ਨਾਲ ਥੋੜਾ ਜਿਹਾ ਜੁੜਨਾ ਹੀ ਪੈਣਾ ਹੈ ਆਪਾਂ ਨੂੰ ਛੱਡਣਾ ਪੈਣਾ ਕਿੰਨਾ ਚਿਰ ਆਪਾਂ ਅੱਗ ਲਾਈ ਹਾਂ ਬਈ ਵਾਤਾਵਰਨ ਹੀ ਬਹੁਤ ਜ਼ਰੂਰੀ ਹੈ ਦੋਸਤਾਂ ਦੇਈ ਜਾਂਦੇ ਆ ਸਰਕਾਰਾਂ ਨੂੰ ਥੋੜਾ ਜਿਹਾ ਆਪਾਂ ਨੂੰ ਵੀ ਇਹਦੇ 'ਚ ਕਰਨਾ ਪਊਗਾ ਹਾਂ ਆਪਣੇ ਸਾਰੇ ਵੀ ਹੈ ਬਈ ਇਹਦਾ ਸਿਸਟਮ ਫਿਰ ਬਹੁਤ ਵਧੀਆ ਮੰਨ ਲਓ ਜਿਵੇਂ ਆਪਾਂ ਅੱਗ ਲਾਉਂਦੇ ਆ ਫਿਰ ਵੀ ਐਕਸੀਡੈਂਟ ਹੁੰਦਾ ਤੂੰ ਆਉਂਦਾ ਕੁਝ ਵੀ ਹੁੰਦਾ ਕਿੰਨੀ ਗੱਲਬਾਤ ਹੁੰਦੀ ਹੈ ਹਾਂਜੀ ਹਾਂ ਬਿਮਾਰੀਆਂ ਦਾ ਇਹਦੇ ਨਾਲ ਬਾਈ ਦੇ ਨਾਲੇ ਬਾਹਣ ਦੀ ਸਫਾਈ ਨਾਲੇ ਆਪਣਾ ਹੀ ਬਹੁਤ ਅਸੀਂ ਇਹਦੇ ਨਾਲ ਜੁੜੇ ਤਾਂ ਬਾਈ ਆਪਣਾ ਜਿਹੜਾ ਖੇਤ ਬਾਹਣ ਸਾਰਾ ਆਪਣਾ ਮੇਨ ਰੋਡ ਦੇ ਉੱਪਰ ਠੀਕ ਹੈ ਜੀ ਕਈ ਵਾਰ ਅਸੀਂ ਆਮ ਆਪਾਂ ਰੋਡ ਤੇ ਦੇਖਦੇ ਆ ਹਾਸੇ ਹੋ ਜਾਂਦੇ ਦਰਖਤਾਂ ਤੋਂ ਇੱਕ ਦੋ ਵਾਰ ਸਾਤੋਂ ਵੀ ਸੇਕ ਲੱਗਿਆ ਪਹਿਲਾਂ ਹਾਂਜੀ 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 ਉਹਨੂੰ ਦੇਖ ਕੇ ਅਸੀਂ 4-5 ਸਾਲ ਦੇ ਇੱਧਰ ਨੂੰ ਹੋਏ ਵੇ ਆਗੇ ਵੱਧ ਤੋਂ ਵੱਧ ਘਟਾਉਣ ਦੀ ਕੋਸ਼ਿਸ਼ ਪਰ ਪਹਿਲਾਂ ਸਾਨੂੰ ਕੋਈ ਹੱਲ ਹੀ ਨਹੀਂ ਮਿਲਿਆ ਹਾਂਜੀ ਇਸ ਵਾਰ ਬਹੁਤ ਵਧੀਆ ਲੱਗਦਾ ਹੈ ਐਵੇਂ ਬਈ ਆਪਾਂ ਕਿਹੜਾ ਗੌਰ ਕਰਦੇ ਆ ਰਗ ਲਾ ਕੇ ਅਗਲਾ ਪਰਾਂ ਹੋਏ ਨੇ ਕਿੰਨੇ ਦਰਖਤ ਮਾਚੀ ਹੁੰਦੇ ਨੇ ਜਾਨਵਰ ਮਾਚਦੇ ਨੇ ਆਂਟੀ ਮਾਚਦੇ ਨੇ ਬਈ ਜਿਆਦਾ ਨੁਕਸਾਨ ਹੁੰਦਾ ਇਹਦਾ ਬਹੁਤ ਜਿਆਦਾ ਨੁਕਸਾਨ ਹੈ ਬਹੁਤ ਵਧੀਆ ਪਰਾਲਾ ਹੈ ਬਈ ਹੁੰਦਾ ਯਾਰ ਬਹੁਤ ਵਧੀਆ ਪਰਾਲਾ ਹੈ ਹਾਂਜੀ ਹਾਂਜੀ ਠੀਕ ਹੈ ਬਈ ਠੀਕ ਹੈ ਬਈ ਠੀਕ ਹੈ ਜੀ ਤੇ ਕਿਸਾਨ ਵੀਰੋ ਬਾਈ ਹੋਰਾਂ ਦਾ ਬਹੁਤ ਵਧੀਆ ਪਰਾਲਾ ਹੈ ਪਰਾਲੀ ਨੂੰ ਖਤਮ ਕਰਨ ਦਾ ਅਤੇ ਜਿਹੜੇ ਕਿਸਾਨ ਭਰਾਵਾਂ ਨੇ ਪਰਾਲੀ ਦੀਆਂ ਗੱਠਾਂ ਤਿਆਰ ਕਰਵਾਉਣੀਆਂ ਨੇ ਉਹ ਬਾਈ ਹੋਰਾਂ ਨਾਲ ਸੰਪਰਕ ਕਰ ਸਕਦਾ ਅਸੀਂ ਨੰਬਰ ਸਕਰੀਨ ਦੇ ਉੱਪਰ ਪਾ ਦਾਂਗੇ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ